हाँ जी, स्वागत है ETT ਦੀ ਇਸ ਕਲਾਸ ਵਿੱਚ। ਇਹ ਅੱਜ ਇੰਗਲਿਸ਼ ਦੀ ਆਪਣੀ ਫਸਟ ਕਲਾਸ ਹੈ, ਫਸਟ ਈਅਰ ਦੀ ਨਾਲੇ ਕਲਾਸ ਹੈ ਜੀ। ETT ਫਸਟ ਈਅਰ ਦੀ ਇੰਗਲਿਸ਼ ਦੀ ਫਸਟ ਕਲਾਸ ਹੈ। ਇਸ ਵਿੱਚ ਆਪਾਂ ਸਿਲੇਬਸ ਡਿਸਕਸ ਕਰਨ ਵਾਲੇ ਹਾਂ। ਇਸ ਤੋਂ ਬਾਅਦ ਇਸ ਸੈਕਿੰਡ ਕਲਾਸ 'ਚ ਆਪਾਂ ਇੱਕ ਪ੍ਰੀਵੀਅਸ ਈਅਰ ਪੇਪਰ ਬਾਰੇ ਗੱਲ ਕਰਾਂਗੇ ਅਤੇ ਉਸ ਤੋਂ ਬਾਅਦ ਆਪਣੀਆਂ ਇਸ ਦੀਆਂ ਕਲਾਸਿਸ ਚੱਲਣਗੀਆਂ ਜੀ ਸਬਜੈਕਟ ਦੀ ਇੰਗਲਿਸ਼ ਦੀਆਂ। ਹਾਂਜੀ, ਜੋ ਇਹਦਾ ਪੇਪਰ ਹੈ ਉਹ 35 ਮਾਰਕਸ ਦਾ ਆਉਂਦਾ ਹੈ। ਰਿਟਨ 15 ਨੰਬਰ ਦੀ ਇੰਟਰਨਲ ਅਸੈਸਮੈਂਟ ਔਰ 50 ਮਾਰਕਸ ਟੋਟਲ ਹੁੰਦੇ ਹਨ ETT ਫਸਟ ਈਅਰ 'ਚ। ETT ਫਸਟ ਈਅਰ ਦੀ ਇੰਗਲਿਸ਼ ਹੀ ਬਹੁਤ ਹੀ ਈਜ਼ੀ ਹੈ, ਇੰਨਾ ਕੋਈ ਡਰਨ ਵਾਲੀ ਲੋੜ ਨਹੀਂ ਹੈ। ਇਹਦੇ ਵਿੱਚ ਸਿਲੇਬਸ ਥੋੜ੍ਹਾ ਤੁਹਾਡਾ ਜ਼ਿਆਦਾ ਹੀ ਹੈ, ਪਰ ਜੇਕਰ ਮੈਂ ਤੁਹਾਨੂੰ ਇੱਕ ਨੋਟਸ ਕਰਾਵਾਂਗਾ ਲਾਸਟ ਵਿੱਚ, ਉਹਦੇ ਵਿੱਚ ਤੁਹਾਨੂੰ ਮੈਂ 15 ਕੁਐਸਚਨ ਹੀ ਕਰਾਵਾਂਗਾ ਜੀ। ਉਹਦੇ ਵਿੱਚੋਂ ਹੀ ਤੁਹਾਨੂੰ ਜੋ 5 ਕੁਐਸਚਨ ਆਉਂਦੇ ਹਨ ਤਿੰਨ ਮਾਰਕਸ ਵਾਲੇ, ਉਹ ਆ ਜਾਣਗੇ ਜੀ। 15 ਨੰਬਰ ਜੋ ਤੁਹਾਡੇ ਐਵੇਂ ਹੀ ਆਉਂਦੇ ਹਨ। ਹਾਂਜੀ, ਨੋਟਸ ਕਰਨ ਤੋਂ ਪਹਿਲਾਂ ਆਪਾਂ ਇੱਕ ਵਾਰੀ ਪੂਰਾ ਕਰ ਲਾਂਗੇ, ਕਿਉਂਕਿ ਜੋ ਤੁਹਾਡੀ ਫਸਟ ਈਅਰ ਦੀ ਇੰਗਲਿਸ਼ ਹੈ ਇਸ ਦੇ ਕਈ ਟੌਪਿਕ CTET ਔਰ PTET ਦੇ ਪੱਖੋਂ ਕਾਫੀ ਮਹੱਤਵਪੂਰਨ ਹਨ। ਅਗਰ ਤੁਸੀਂ CTET ਔਰ PTET ਦਾ ਪੇਪਰ ਬਾਅਦ ਵਿੱਚ ਜਦੋਂ ਦੇਣਾ ਹੋਵੇਗਾ ਤਾਂ ਤੁਹਾਡੇ ਇਹ ਬਹੁਤ ਹੀ ਕੰਮ ਆਉਣਗੇ। ਇਹ ਇੰਗਲਿਸ਼ ਜੇਕਰ ਤੁਸੀਂ ਵਧੀਆ ਸਮਝ ਕੇ ਕਰੋਗੇ ਤਾਂ ਤੁਹਾਨੂੰ CTET ਔਰ PTET ਦੀ ਇੰਗਲਿਸ਼ ਵਿੱਚ ਕਈ ਐਵੇਂ ਦੇ ਕੁਐਸਚਨ ਮਿਲ ਜਾਣਗੇ ਇਸ ਵਿੱਚੋਂ ਜੀ। ਹਾਂਜੀ, ਸ਼ੁਰੂ ਕਰਦੇ ਹਾਂ। 5 ਯੂਨਿਟਾਂ ਹਨ। ਪਹਿਲੀ ਯੂਨਿਟ ਵਿੱਚ ਕੀ ਹੈ? ਨੇਚਰ ਆਫ ਲੈਂਗੁਏਜ। ਲੈਂਗੁਏਜ ਦਾ ਨੇਚਰ ਕੀ ਹੁੰਦਾ, ਸੁਭਾਅ ਕੀ ਹੁੰਦਾ। ਵਾਟ ਇਜ਼ ਅ ਲੈਂਗੁਏਜ? ਲੈਂਗੁਏਜ ਕੀ ਹੁੰਦੀ ਹੈ? ਫਸਟ ਲੈਂਗੁਏਜ, ਸੈਕਿੰਡ ਲੈਂਗੁਏਜ ਐਂਡ ਫੋਰੀਅਨ ਲੈਂਗੁਏਜ। ਹਾਂਜੀ, 3 ਤਰ੍ਹਾਂ ਦੀ ਲੈਂਗੁਏਜ ਹੈ। ਫਸਟ ਲੈਂਗੁਏਜ ਜੋ ਆਪਣੀ ਮਦਰ ਟੰਗ ਨੂੰ ਕਹਿੰਦੇ ਹਨ, ਸੈਕਿੰਡ ਲੈਂਗੁਏਜ ਜੋ ਆਪਣੀ ਦੂਸਰੀ ਆਪਾਂ ਸਿੱਖਦੇ ਹਨ, ਅਤੇ ਫੋਰੀਅਨ ਲੈਂਗੁਏਜ ਜੋ ਆਪਣੇ ਲਈ ਵਿਦੇਸ਼ੀ ਭਾਸ਼ਾ ਹੈ। ਉਸ ਤੋਂ ਬਾਅਦ ਲੈਂਗੁਏਜ ਐਜ਼ ਏ ਮੀਨਸ ਆਫ ਕਮਿਊਨੀਕੇਸ਼ਨ ਐਂਡ ਥਿੰਕਿੰਗ। ਲੈਂਗੁਏਜ ਆਪਣੀ ਕਮਿਊਨੀਕੇਸ਼ਨ ਔਰ ਥਿੰਕਿੰਗ ਲਈ ਕਿਸ ਤਰ੍ਹਾਂ ਕੰਮ ਆਉਂਦੀ ਹੈ। ਕਮਿਊਨੀਕੇਟਿਵ ਲੈਂਗੁਏਜ ਟੈਕਨੀਕ CLT ਕੀ ਹੈ? ਕਮਿਊਨੀਕੇਟਿਵ ਲੈਂਗੁਏਜ ਟੈਕਨੀਕ। ਟੀਚਿੰਗ, ਅੰਡਰਸਟੈਂਡਿੰਗ ਦਾ ਇੰਪੋਰਟੈਂਸ ਆਫ ਏ ਲੈਂਗੁਏਜ ਰਿਚ ਕਲਾਸਰੂਮ। ਲੈਂਗੁਏਜ ਰਿਚ ਕਲਾਸਰੂਮ ਦੀ ਅੰਡਰਸਟੈਂਡਿੰਗ ਇੰਪੋਰਟੈਂਸ ਮਤਲਬ ਉਹਦਾ ਮਹੱਤਵ ਕੀ ਹੈ ਜੀ। ਪਹਿਲੀ ਯੂਨਿਟ ਇੱਥੇ ਹੈ। ਔਰ ਸੈਕਿੰਡ ਯੂਨਿਟ ਵਿੱਚ ਲਿਸਨਿੰਗ ਐਂਡ ਸਪੀਕਿੰਗ ਵਾਲੀ ਹੈ। ਇਸ ਵਿੱਚ ਐਕਟੀਵਿਟੀ ਓਨਲੀ, ਇਹ ਕੋਈ ਜ਼ਿਆਦਾ ਇੰਪੋਰਟੈਂਟ ਨਹੀਂ ਹੈ। ਨੋ ਥਿਓਰੈਟੀਕਲ ਵਰਕ, ਲਿਸਨਿੰਗ ਵਿਦ ਕੰਪਰੀਹੈਂਸ਼ਨ ਟੂ ਫੋਲੋਇੰਗ ਸਿੰਪਲ ਇੰਸਟਰਕਸ਼ਨ, ਪਬਲਿਕ ਅਨਾਊਂਸਮੈਂਟ, ਟੈਲੀਫੋਨਿਕ ਕਨਵਰਜੇਸ਼ਨ, ਕਲਾਸਰੂਮ ਡਿਸਕਸ਼ਨ, ਰੇਡੀਓ TV ਨਿਊਜ਼, ਸਪੋਰਟਸ ਕਮੈਂਟਰੀ। ਇਹ ਜ਼ਿਆਦਾ ਇੰਪੋਰਟੈਂਟ ਨਹੀਂ ਹੈ ਜੀ। ਜੋ ਇਹਦੇ 'ਚ ਕੁਐਸਚਨ ਆ ਸਕਦੇ ਹਨ ਉਹ ਇਹਦੇ 'ਚ ਆਉਣਗੇ। ਸਾਊਂਡ ਸਿਸਟਮ ਆਫ ਲੈਂਗੁਏਜ, ਫੋਨੋਲੋਜੀ ਐਂਡ ਪ੍ਰੋਸਡੀ, ਇਹ ਜ਼ਿਆਦਾ ਇੰਪੋਰਟੈਂਟ ਹੈ। ਜ਼ਰੂਰ ETT ਦੇ ਪੇਪਰ ਵਿੱਚ 3 ਮਾਰਕਸ ਦਾ ਕੁਐਸਚਨ ਆਉਂਦਾ ਹੀ ਹੈ। ਜਾਂ ਫੋਨੋਲੋਜੀ ਬਾਰੇ ਆ ਜਾਂਦਾ ਜਾਂ ਪ੍ਰੋਸਡੀ ਬਾਰੇ ਆ ਜਾਂਦਾ। ਸਟਰੈਸ ਵੀ ਇੰਪੋਰਟੈਂਟ ਹੈ। ਵਰਡ ਸਟਰੈਸ ਐਂਡ ਸੈਂਟੈਂਸ ਸਟਰੈਸ ਇਨ ਕੰਟੈਕਟਡ ਸਪੀਚ, ਇਹ ਵਾਲੇ ਕੁਐਸਚਨ ਵੀ ਆ ਜਾਂਦੇ ਨੇ। ਕਦੇ ਵਰਡ ਸਟਰੈਸ ਬਾਰੇ ਪੁੱਛ ਲੈਂਦੇ ਆ ਅਤੇ ਕਦੇ ਸੈਂਟੈਂਸ ਸਟਰੈਸ ਬਾਰੇ ਪੁੱਛ ਲੈਂਦੇ ਹਨ। ਇਹ ਐਕਟੀਵਿਟੀ ਓਨਲੀ, ਇਹ ਫਿਰ ਇੰਪੋਰਟੈਂਟ ਨਹੀਂ ਹੈ। ਨੋ ਥਿਓਰੈਟੀਕਲ ਵਰਕ ਯੂਜ਼ਿੰਗ ਡਿਕਸ਼ਨਰੀ ਫੋਰ ਕਰੈਕਟ ਪ੍ਰੋਨਾਊਂਸੀਏਸ਼ਨ ਐਂਡ ਸਟਰੈਸ, ਇਹ ਇੰਨਾ ਇੰਪੋਰਟੈਂਟ ਨਹੀਂ ਹੈ। ਉਸ ਤੋਂ ਬਾਅਦ ਫੋਨੈਟਿਕ ਡਰਿਲਸ, ਇਹ ਇੰਪੋਰਟੈਂਟ ਹੈ ਥੋੜ੍ਹਾ ਸਾ। ਐਕਟੀਵਿਟੀ ਓਨਲੀ, ਇਹ ਫਿਰ ਨਹੀਂ ਇੰਪੋਰਟੈਂਟ ਹੈ ਜੀ। ਔਰਗਨਾਈਜੇਸ਼ਨ, ਲਿਸਨਿੰਗ ਐਂਡ ਸਪੀਕਿੰਗ ਐਕਟੀਵਿਟੀ, ਰਾਈਮਸ, ਚੈਂਟਸ, ਸੌਂਗਸ, ਯੂਜ਼ ਆਫ ਸਟੋਰੀ ਪੋਇਮਸ, ਰੋਲ ਪਲੇ ਵਾਲਾ ਥੋੜ੍ਹਾ ਆ ਸਕਦਾ 3 ਮਾਰਕਸ 'ਚ। ਡਰਾਮਾ, ਇਹ ਆਪਾਂ ਪੜ੍ਹ ਲਵਾਂਗੇ ਥੋੜ੍ਹਾ ਜਿਹਾ। ਯੂਨਿਟ 3 ਜੋ ਹੈ ਰੀਡਿੰਗ ਵਾਲਾ ਯੂਨਿਟ ਹੈ। ਰੀਡਿੰਗ ਵਿਦ ਕੰਪਰੀਹੈਂਸ਼ਨ, ਡਿਫਰੈਂਟ ਟਾਈਪਸ ਆਫ ਟੈਕਸਟ, ਰੀਡਿੰਗ ਫॉर ਗਲੋਬਲ ਐਂਡ ਲੋਕਲ ਕੰਪਰੀਹੈਂਸ਼ਨ। ਗਲੋਬਲ ਔਰ ਲੋਕਲ ਕੰਪਰੀਹੈਂਸ਼ਨ ਕੀ ਹੈ? ਇਹ ਪਿਛਲੀ ਵਾਰ ਵੀ ਇੱਕ ਕੁਐਸਚਨ ਸ਼ਾਇਦ ਆਇਆ ਸੀ, ਗਲੋਬਲ ਵਾਲਾ ਜਾਂ ਲੋਕਲ ਵਾਲਾ। ਉਸ ਤੋਂ ਬਾਅਦ ਇੰਟਰਫੇਰੈਂਸ, ਐਨਾਲਾਈਜੇਸ਼ਨ, ਐਕਸਪਲੋਰੇਸ਼ਨ, ਡਿਸਕਵਰ, ਐਨਾਲਾਈਜੇਸ਼ਨ ਐਕਟੀਵਿਟੀ ਓਨਲੀ। ਨੋ ਥਿਓਰੈਟੀਕਲ ਵਰਕ ਯੂਜ਼ਿੰਗ ਰੀਡਿੰਗ ਐਜ਼ ਏ ਟੂਲ ਫॉर ਰੈਫਰਿੰਗ ਸਕਿੱਲਸ, ਯੂਜ਼ ਆਫ ਡਿਕਸ਼ਨਰੀ, ਇਹ ਇੰਨਾ ਇੰਪੋਰਟੈਂਟ ਨਹੀਂ ਹੈ। ਆਹ ਇੰਪੋਰਟੈਂਟ ਨਹੀਂ। ਆਈਡੀਆਜ਼ ਆਫ ਕ੍ਰਿਟੀਕਲ ਲਿਟਰੇਸੀ ਟੂ ਐਨਾਲਾਈਜ਼ ਚੈਪਟਰ ਫਰੋਮ ਟੈਕਸਟ ਬੁੱਕਸ। ਉਸ ਤੋਂ ਬਾਅਦ ਰੀਡਿੰਗ ਕਲੱਬਸ, ਕਲਾਸ ਲਾਇਬ੍ਰੇਰੀਜ਼, ਰੀਡਿੰਗ ਅਲਾਊਡ ਐਂਡ ਰੀਡਿੰਗ ਸਾਈਲੈਂਟ ਰੀਡਿੰਗ, ਇਹ PTET CTET ਦੋਵਾਂ ਲਈ ਇਹ ਜ਼ਿਆਦਾ ਵਧੀਆ ਹੈ। ਰੀਡਿੰਗ ਅਲਾਊਡ ਕੀ ਹੁੰਦਾ, ਇਹ ਕੰਸੈਪਟ ਤੁਸੀਂ ਇੱਥੇ ਹੀ ਸਮਝ ਲਓ। ਰੀਡਿੰਗ ਅਲਾਊਡ ਵਾਲਾ, ਰੀਡਿੰਗ ਸਾਈਲੈਂਟ ਵਾਲਾ, ਤਾਂ ਤੁਹਾਨੂੰ PTET CTET 'ਚ ਵੀ ਇਸ ਦੀ ਮਦਦ ਮਿਲੇਗੀ ਔਰ ਇਹ ETT ਦੇ ਪੇਪਰ 'ਚ ਤਾਂ ਆਉਂਦਾ ਹੀ ਹੈ। ਉਸ ਤੋਂ ਬਾਅਦ ਐਕਟੀਵਿਟੀ ਓਨਲੀ ਵਿੱਚ, ਉਸ ਤੋਂ ਬਾਅਦ ਇਹ ਆਈ ਕ੍ਰੀਏਟਿੰਗ ਇਨਵਾਇਰਮੈਂਟ ਫॉर ਰੀਡਿੰਗ ਕਲੱਬਸ, ਇਹ ਸਕੈਫੋਲਡਿੰਗ ਵਾਲਾ ਰਹਿ ਗਿਆ। ਇਹ ਵੀ ਆ ਗਿਆ ਸੀ ਪਿਛਲੀ ਵਾਰ 3 ਮਾਰਕਸ ਵਿੱਚ। ਸਕੈਫੋਲਡਿੰਗ ਵੀ ਆਉਂਦਾ ਹੈ ਔਰ CTET ਔਰ PTET 'ਚ ਵੀ ਇਹ ਤੁਹਾਨੂੰ ਕੰਸੈਪਟ ਸਮਝਣ ਦੀ ਲੋੜ ਹੈ ਕਿ ਸਕੈਫੋਲਡਿੰਗ ਕੀ ਹੁੰਦੀ ਹੈ। ਉਸ ਤੋਂ ਬਾਅਦ ਐਕਟੀਵਿਟੀ ਓਨਲੀ, ਨੋ ਥਿਓਰੈਟੀਕਲ ਵਰਕ, ਇਹ ਫਿਰ ਨਹੀਂ ਇੰਪੋਰਟੈਂਟ। ਰੀਡਿੰਗ ਡਿਫਰੈਂਟ ਟੈਕਸਟ ਟਾਈਪ ਲਾਈਕ ਸਟੋਰੀ ਪੋਇਮਸ, ਰੈਡਲਸ, ਜੋਕਸ, ਇੰਸਟਰਕਸ਼ਨ ਫॉर ਗੇਮਸ। ਯੂਨਿਟ 4 ਆਪਣਾ ਰਾਈਟਿੰਗ ਵਾਲਾ ਹੈ। ਨੋ ਥਿਓਰੈਟੀਕਲ ਕੁਐਸਚਨ ਐਕਟੀਵਿਟੀ ਓਨਲੀ। ਰਾਈਟਿੰਗ ਏ ਪੈਰਾਗ੍ਰਾਫ, ਆਈਡੈਂਟੀਫਾਈ ਏ ਟੋਪਿਕ, ਸੈਂਟੈਂਸ, ਅਰੇਂਜਿੰਗ ਸੈਂਟੈਂਸ ਇਨ ਏ ਲੋਕਲ order and joining them with linking word and phrases, different form of writing, letters, notice, posture, message। ਇਹ ਨੋਟਿਸ ਔਰ ਇਹ ਤੁਹਾਡੇ 4 ਮਾਰਕਸ ਦਾ ਇੱਕ ਆਉਣਾ ਹੈ, ਨੋਟਿਸ ਬਣਾਉਣਾ, ਔਰ ਇੱਕ ਦੂਸਰਾ ਹੈ ਐਪਲੀਕੇਸ਼ਨ, ਸ਼ਾਇਦ 4 ਮਾਰਕਸ ਵਿੱਚ ਆਊਗਾ ਜੀ, ਉਹ ਆਪਾਂ ਕਰ ਲਵਾਂਗੇ।
ਉਸ ਤੋਂ ਬਾਅਦ ਮਕੈਨਿਜ਼ਮ ਆਫ ਰਾਈਟਿੰਗ, ਇਹ ਇੰਪੋਰਟੈਂਟ ਹੈ। ਸਟ੍ਰੋਕਸ ਔਰ ਕਵਰਸ ਕੀ ਹੈ, ਕੈਪੀਟਲ ਔਰ ਸਮੋਲ ਰਾਈਟਿੰਗ ਕੀ ਹੈ, ਕਰਸਿਵ ਐਂਡ ਪ੍ਰਿੰਟ ਸਕ੍ਰਿਪਟ ਕੀ ਹੈ, ਇਹ ਸਭ ਇੰਪੋਰਟੈਂਟ ਹੈ 3-3 ਮਾਰਕਸ ਲਈ। ਕੰਟਰੋਲਰ ਔਰ ਗਾਈਡਡ ਰਾਈਟਿੰਗ, ਇਹ ਵੀ 3-3 ਮਾਰਕਸ ਲਈ। ਫਰੀ ਔਰ ਕ੍ਰੀਏਟਿਵ ਰਾਈਟਿੰਗ, ਇਹ ਵੀ ਤੁਹਾਡੇ PTET ਔਰ CTET ਲਈ ਵੀ ਜ਼ਰੂਰੀ ਹੈ ਇਹ ਕੰਸੈਪਟ ਹੀ। ਯੂਨਿਟ 5 ਜੋ ਆਪਣਾ ਹੈ ਪਾਰਟਸ ਆਫ ਸਪੀਚ, ਇਹ ਗ੍ਰਾਮਰ ਹੀ ਹੈ। ਫਰੇजिस, ਵਰਬਸ, ਕਾइंड ऑफ सेंटेंस, ਸਬਜੈਕਟ ਵਰਬ ਐਗਰੀਮੈਂਟ, ਸੈਂਟੈਂਸਿਸ, ਨੋਨ ਇਨਫਾਈਟਸ, ਵੋਇਸ, ਨਰੇਸ਼ਨ। 8 ਮਾਰਕਸ ਦੀ ਤੁਹਾਡੀ ਜੋ ਗ੍ਰਾਮਰ ਆਉਣੀ ਹੈ। 2 ਮਾਰਕਸ ਦੇ ਹੋਰ ਕੁਐਸਚਨ ਹਨ, ਉਹ ਵੀ ਗ੍ਰਾਮਰ ਤਰ੍ਹਾਂ ਹੀ ਹਨ, ਇਸ ਲਈ ਤੁਸੀਂ 10 ਮਾਰਕਸ ਦੀ ਇਸ ਨੂੰ ਮੰਨ ਸਕਦੇ ਹੋ। ਹਾਂਜੀ, ਇਸ ਦੇ ਨਾਲ ਹੀ ਤੁਹਾਨੂੰ ਮੈਂ ਦੱਸ ਦੇਵਾਂ ਜੋ ਤੁਹਾਡੇ ਲੈਸਨ ਆਨੇ ਦੇਖ ਲਓ ਤੁਸੀਂ। ਫਸਟ ਲੈਸਨ ਕੀ ਹੈ, ਵਾਟ ਇਜ਼ ਲੈਂਗੁਏਜ। PTET ਔਰ CTET ਲਈ ਵੀ ਜ਼ਰੂਰੀ ਹੈ ਇਹ ਲੈਸਨ ਹੀ। ਮੀਨਿੰਗ ਆਫ ਲੈਂਗੁਏਜ ਕੀ ਹੈ, ਨੇਚਰ ਆਫ ਲੈਂਗੁਏਜ, ਚੰਗੀ ਤਰ੍ਹਾਂ ਤੁਸੀਂ ਇਹ ਲੈਸਨ ਕਰ ਲਿਓ। ਫਸਟ ਲੈਂਗੁਏਜ, ਸੈਕਿੰਡ ਲੈਂਗੁਏਜ ਕੀ ਹੈ, ਫੋਰੀਅਨ ਲੈਂਗੁਏਜ। ਉਸ ਤੋਂ ਬਾਅਦ ਲੈਂਗੁਏਜ ਮੀਨਸ ਆਫ ਕਮਿਊਨੀਕੇਸ਼ਨ ਥਿੰਕਿੰਗ। ਇੰਟਰੋਡਕਸ਼ਨ, ਲੈਂਗੁਏਜ ਐਜ਼ ਏ ਮੀਨਸ ਆਫ ਕਮਿਊਨੀਕੇਸ਼ਨ, ਲੈਂਗੁਏਜ ਐਂਡ ਥਿੰਕਿੰਗ। ਕਮਿਊਨੀਕੇਟਿਵ ਲੈਂਗੁਏਜ ਟੀਚਿੰਗ, ਇਹਦੇ ਵਿੱਚ ਕੀ ਹੈ, ਬੇਸਿਕ ਜੰਪਸ਼ਨ ਆਫ ਕਮਿਊਨੀਕੇਟਿਵ ਅਪਰੋਚ, ਓਬਜੈਕਟਿਵਸ ਆਫ ਕਮਿਊਨੀਕੇਟਿਵ ਲੈਂਗੁਏਜ ਟੀਚਿੰਗ, ਪ੍ਰੋਸੀਜਰ ਇਨ ਕਮਿਊਨੀਕੇਟਿਵ ਲੈਂਗੁਏਜ, ਮੈਰਿਟਸ ਆਫ CLT, ਲਿਮਿਟੇਸ਼ਨ ਆਫ CLT। ਹਾਂਜੀ, CLT ਮਤਲਬ ਕਮਿਊਨੀਕੇਟਿਵ ਲੈਂਗੁਏਜ ਟੀਚਿੰਗ ਜਾਂ ਟੈਕਨੀਕ। ਅੰਡਰਸਟੈਂਡਿੰਗ ਦਾ ਇੰਪੋਰਟੈਂਸ ਆਫ ਏ ਲੈਂਗੁਏਜ ਰਿਚ ਕਲਾਸਰੂਮ। ਲੈਂਗੁਏਜ ਰਿਚ ਕਲਾਸਰੂਮ ਜੋ ਹੈ, ਵੇਜ਼ ਟੂ ਕ੍ਰੀਏਟ ਲੈਂਗੁਏਜ ਰਿਚ ਕਲਾਸਰੂਮ, ਇੰਪੋਰਟੈਂਸ ਆਫ ਲੈਂਗੁਏਜ ਰਿਚ ਕਲਾਸਰੂਮ। ਐਕਟੀਵਿਟੀ ਵਰਕ, ਲਿਸਨਿੰਗ ਵਿਦ ਕੰਪਰੀਹੈਂਸ਼ਨ ਟੂ। ਜੋ ਐਕਟੀਵਿਟੀ ਵਰਕ ਹੈ ਇੰਨਾ ਇੰਪੋਰਟੈਂਟ ਨਹੀਂ ਹੈ ਜੀ, ਆਪਾਂ ਵੇਖ ਲੈਂਦੇ ਹਾਂ ਕਰੀ। ਲਿਸਨਿੰਗ ਵਿਦ ਕੰਪਰੀਹੈਂਸ਼ਨ, ਏਮਸ ਆਫ ਲਿਸਨਿੰਗ ਸਕਿੱਲਸ, ਪ੍ਰਿੰਸੀਪਲ ਆਫ ਟੀਚਿੰਗ ਲਿਸਨਿੰਗ। ਇਹ ਕੁਐਸਚਨ ਤੁਸੀਂ ਥੋੜ੍ਹੇ ਵੇਖ ਲਾਂਗੇ ਆਪਾਂ, ਵੈਸੇ PTET ਔਰ CTET 'ਚ ਇਸ ਸੰਬੰਧੀ ਆ ਜਾਂਦੇ ਹਨ ਕੁਐਸਚਨ। ਏਮਸ ਆਫ ਲਿਸਨਿੰਗ ਸਕਿੱਲਸ ਔਰ ਪ੍ਰਿੰਸੀਪਲ ਆਫ ਟੀਚਿੰਗ ਲਿਸਨਿੰਗ। ਸਾਊਂਡ ਸਿਸਟਮ ਵਾਲਾ ਲੈਸਨ ਤੁਹਾਡਾ ਇੰਪੋਰਟੈਂਟ ਹੈ, ਤੁਹਾਨੂੰ ਦੱਸ ਹੀ ਰੱਖਿਆ। ਇਹਦੇ 'ਚ ਇੱਕ ਕੁਐਸਚਨ 3 ਮਾਰਕਸ ਦਾ ਜ਼ਰੂਰੀ ਆਵੇਗਾ। ਸਾਊਂਡ ਸਿਸਟਮ ਲੈਂਗੁਏਜ ਵਿੱਚ ਕੀ ਹੈ ਜੀ, ਫੋਨੋਲੋਜੀ ਐਂਡ ਪ੍ਰੋਸਡੀ ਹੈਗਾ। ਸਾਊਂਡ ਸਿਸਟਮ ਆਫ ਲੈਂਗੁਏਜ, ਕਲਾਸੀਫਿਕੇਸ਼ਨ ਆਫ ਸਪੀਚ ਸਾਊਂਡਸ। ਫੋਨੋਲੋਜੀ ਔਰ ਪ੍ਰੋਸਡੀ ਚੰਗੀ ਤਰ੍ਹਾਂ ਤੁਸੀਂ ਕਰਨਾ ਹੀ CTET ਲਈ ਔਰ PTET ਲਈ ਵੀ। ਔਰ ਜੋ ਸਟਰੈਸ ਵਾਲਾ ਲੈਸਨ ਹੈ, ਵਰਡ ਸਟਰੈਸ ਔਰ ਸੈਂਟੈਂਸ ਸਟਰੈਸ, ਇਹ ਵੀ ਤੁਸੀਂ ਚੰਗੀ ਤਰ੍ਹਾਂ ਕਰਨਾ ਹੀ। ਕੈਨਸ ਆਫ ਸਟਰੈਸ। ਐਕਟੀਵਿਟੀ ਵਰਕ ਵਾਲਾ ਫਿਰ ਇਹਨੂੰ ਇੰਨੀ ਜ਼ਰੂਰਤ ਨਹੀਂ ਹੈ। ਯੂਜ਼ਿੰਗ ਡਿਕਸ਼ਨਰੀ ਫੋਰ ਕਰੈਕਟ ਪ੍ਰੋਨਾਂਸੀਏਸ਼ਨ ਸਟਰੈਸ। ਫੋਨੇਮਿਕ ਡਰਿਲਸ, ਆਰਗੇਨਾਈਜੇਸ਼ਨ, ਲਿਸਨਿੰਗ ਐਂਡ ਸਪੀਕਿੰਗ ਐਕਟੀਵਿਟੀਜ਼, ਰਾਈਮਸ, ਚੈਂਟਸ, ਸੌਂਗਸ, ਯੂਜ਼ ਆਫ ਸਟੋਰੀਜ਼, ਪੋਇਮਸ, ਰੋਲ ਪਲੇ ਔਰ ਡਰਾਮੇਟੇਸ਼ਨ। ਰੋਲ ਪਲੇ ਔਰ ਡਰਾਮੇਟੇਸ਼ਨ ਇਹ ਆਪਾਂ ਪੜ੍ਹਾਂਗੇ, ਇਹ CTET ਔਰ PTET ਲਈ ਥੋੜ੍ਹਾ ਜ਼ਰੂਰੀ ਹੈ। ਉਸ ਤੋਂ ਬਾਅਦ ਦੇਖੋ ਜੀ, ਰੀਡਿੰਗ ਵਿਦ ਕੰਪਰੀਹੈਂਸ਼ਨ, ਡਿਫਰੈਂਟ ਟਾਈਪਸ ਆਫ ਟੈਸਟ, ਇੰਟਰੋਡਕਸ਼ਨ, ਕੰਪੋਨੈਂਟ ਇਨ ਪ੍ਰੋਸੈਸ ਆਫ ਰੀਡਿੰਗ ਵਿਦ ਕੰਪਰੀਹੈਂਸ਼ਨ, ਪ੍ਰੋਸੀਜਰ ਕੀ ਹੈ, ਡਿਫਰੈਂਟ ਟਾਈਪ ਆਫ ਟੈਸਟ, ਰੀਡਿੰਗ ਫॉर ਗਲੋਬਲ ਐਂਡ ਲੋਕਲ ਕੰਪਰੀਹੈਂਸ਼ਨ, ਰੀਡਿੰਗ ਮਟੀਰੀਅਲ ਫॉर ਕੰਪਰੀਹੈਂਸ਼ਨ, ਰੀਡਿੰਗ ਸਟ੍ਰੈਚਰਜੀ ਇਨਕਲੂਡ ਰੀਡਿੰਗ ਐਂਡ ਵਰਡ ਅਟੈਕ ਸਟ੍ਰੈਚਰਜੀ। ਇਹ ਆਪਾਂ ਕਰ ਲਾਵਾਂਗੇ, 3 ਮਾਰਕਸ 'ਚ ਆ ਸਕਦਾ ਕੁਐਸਚਨ। ਉਸ ਤੋਂ ਬਾਅਦ ਜੋ ਹੈ ਇੰਟਰਫੇਰੈਂਸ ਐਨਾਲਾਈਜੇਸ਼ਨ ਐਂਡ ਐਕਸਪਰਟੋਲਾਈਜੇਸ਼ਨ, ਡਿਸਕਵਰ ਐਨਾਲਾਈਜੇਸ਼ਨ, ਇੰਟਰਫੇਰੈਂਸ ਐਨਾਲਾਈਜੇਸ਼ਨ, ਐਕਸਟਰਪੋਲਾਈਜੇਸ਼ਨ, ਟੈਸਟ ਡਿਸਕਵਰਸ ਐਨਾਲਾਈਜੇਸ਼ਨ, ਡਿਸਕਵਰ ਐਨਾਲਾਈਜੇਸ਼ਨ। ਇਹ ਇੰਨਾ ਇੰਪੋਰਟੈਂਟ ਨਹੀਂ ਹੈ ਵੈਸੇ। ਐਕਟੀਵਿਟੀ ਵਰਕ ਫਿਰ ਇੰਨਾ ਇੰਪੋਰਟੈਂਟ ਨਹੀਂ ਹੈ। ਇਹਦੇ 'ਚ ਕੀ ਡਿਕਸ਼ਨਰੀ, ਇਨਸਾਈਕਲੋਪੀਡੀਆ, ਇੰਟਰਨੈਟ ਬਾਰੇ ਆਪਾਂ ਥੋੜ੍ਹਾ ਜਿਹਾ ਰੀਡ ਕਰਾਂਗੇ ਵੈਸੇ। ਆਈਡੀਆ ਆਫ ਕ੍ਰਿਟੀਕਲ ਲਿਟਰੇਸੀ ਟੂ ਐਨਾਲਾਈਜ਼ ਚੈਪਟਰ ਫਰੋਮ ਟੈਕਸਟ ਬੁੱਕਸ, ਕ੍ਰੀਏਟਿੰਗ ਇਨਵਾਇਰਮੈਂਟ ਫॉर ਰੀਡਿੰਗ ਕਲੱਬਸ, ਕਲਾਸ ਲਾइब्रेरीज, रीडिंग अलाउड एंड साइलेंट रीडिंग अलाउड और साइलेंट रीडिंग 3 मार्क्स 'ਚ क्वेश्चन ਆਈ ਗਈ। ਅਤੇ ਨਾਲ ਹੀ ਇਸ ਦਿਨ ਇਹ ਜੋ CTET ਔਰ PTET ਲਈ ਵੀ ਇੰਪੋਰਟੈਂਟ ਹੈ। ਸਕੈਫੋਲਡਿੰਗ ਵੀ ਇੰਟਰੋਡਕਸ਼ਨ ਕਰਾਂਗੇ। ਇਸ ਤੋਂ ਬਾਅਦ ਰੀਡਿੰਗ ਕਲੱਬ ਪਰ ਪੜ੍ਹਾਂਗੇ, ਕਲਾਸ ਲਾइब्रेरी ਕਰਾਂਗੇ, ਰੀਡਿੰਗ ਅਲਾउड ਔਰ ਰੀਡਿੰਗ ਸਾइलेंट ਰੀਡਿੰਗ ਔਰ ਸਕੈਫੋਲਡਿੰਗ ਇਹ ਚੰਗੀ ਤਰ੍ਹਾਂ ਕਰਾਂਗੇ। ਐਕਟੀਵਿਟੀ ਵਰਕ ਜੋ ਹੈ ਇਹਦੇ ਵਿੱਚ ਫਿਰ ਇੰਨਾ ਜ਼ਰੂਰਤ ਨਹੀਂ ਹੈ। ਕੀ ਹੈ, ਪੋਇਮਸ, ਪ੍ਰੋਜ਼ ਹੈ, ਰੀਡਿੰਗ ਆਫ ਰਾਈਟਲ ਜੋਕਸ, ਇੰਸਟਰਕਸ਼ਨ ਆਫ ਗੇਮਸ। ਐਕਟੀਵਿਟੀ ਵਰਕ ਫਿਰ ਆ ਗਿਆ, ਰਾਈਟਿੰਗ ਹੈ ਪੈਰਾਗ੍ਰਾਫ, ਡਿਫਰੈਂਟ ਫॉर्म ਆਫ ਰਾਈਟਿੰਗ ਲੈਟਰਸ, ਮੈਸੇਜ ਰਾਈਟਿੰਗ, ਨੋਟਿਸ ਰਾਈਟਿੰਗ। ਇਹ ਤੁਹਾਡੇ 4 ਮਾਰਕਸ ਦਾ ਇੱਕ ਅਲੱਗ ਹੀ ਆਏਗਾ। ਨੋਟਿਸ ਔਰ ਮੈਸੇਜ ਦੋਵਾਂ 'ਚ ਕਰਨਾ ਹੁੰਦਾ ਹੈ। ਮਕੈਨਿਜ਼ਮ ਆਫ ਰਾਈਟਿੰਗ ਮੀਨਿੰਗ, ਚੋਇਸ ਆਫ ਸਕ੍ਰਿਪਟ, ਇਹ ਆਪਾਂ ਕਰਾਂਗੇ। ਇਹਦੇ 'ਚੋਂ ਵੀ ਫਰੀ ਰਾਈਟਿੰਗ ਔਰ ਗਾਈਡਡ ਰਾਈਟਿੰਗ ਵਾਲਾ 3 ਮਾਰਕਸ ਵਾਲਾ ਕੁਐਸਚਨ ਆਉਂਦਾ ਜ਼ਿਆਦਾਤਰ। ਟਾਈਪਸ ਆਫ ਰਾਈਟਿੰਗ ਇਹ ਆ ਗਿਆ, ਗਾਈਡਡ ਰਾਈਟਿੰਗ, ਫਰੀ ਰਾਈਟਿੰਗ, ਓਰਲ ਕੰਪੀਟੀਸ਼ਨ, ਰਿਟਨ ਕੰਪੀਟੀਸ਼ਨ, ਇਹ ਆਪਾਂ ਪੜ੍ਹ ਲਵਾਂਗੇ ਕੀ ਹੁੰਦੇ ਹਨ। ਕ੍ਰੀਏਟਿਵ ਰਾਈਟਿੰਗ ਜੋ ਹੈ, ਕਰੈਕਟਰਸ ਆਫ ਕ੍ਰੀਏਟਿਵ ਰਾਈਟਿੰਗ, ਮੈਰਿਟਸ ਆਫ ਕ੍ਰੀਏਟਿਵ ਰਾਈਟਿੰਗ, ਪਾਰਟਸ ਆਫ ਸਪੀਚ ਆਪਾਂ ਜੋ ਆਪਣੀ ਗ੍ਰਾਮਰ ਉਹ ਪੜ੍ਹ ਲਵਾਂਗੇ। ਫਿਰ ਫਰੇਜ਼ ਪੜ੍ਹਾਂਗੇ ਜੀ, ਇੰਟਰੋਡਕਸ਼ਨ, ਕਾइंड्स ऑफ, ਇਹ ਸਾਰਾ ਗ੍ਰਾਮਰ ਹੈ। ਵਰਬਸ ਕਰਾਂਗੇ,
ਕਾਈਂਡਸ ਆਫ ਸੈਂਟੈਂਸ ਡੈਫੀਨੇਸ਼ਨ, ਕਾਈਂਡਸ ਆਫ ਸੈਂਟੈਂਸ ਕਲਾਸੀਫਿਕੇਸ਼ਨ ਆਫ ਸੈਂਟੈਂਸ ਬੇਸਡ ਔਨ ਸਟਰਕਚਰ, ਐਕਸਪੈਂਡਡ ਟੈਂਸ ਸਟਰਕਚਰ, ਸਬਜੈਕਟ ਵਰਬ ਐਗਰੀਮੈਂਟ, ਇਹ ਸਾਰਾ ਗ੍ਰਾਮਰ ਹੀ ਹੈ। ਟੈਂਸ ਹੋ ਗਿਆ ਜੀ, ਵੋਇਸ ਔਰ ਨਰੇਸ਼ਨ। ਹਾਂਜੀ, ਇਸ ਦੇ ਨਾਲ ਹੀ ਆਪਣਾ ਇਹ ਸਿਲੇਬਸ ਖਤਮ ਹੁੰਦਾ ਹੈ। ਇੰਗਲਿਸ਼ ਮੈਂ ਤੁਹਾਨੂੰ ਇਹ 2 ਤਰੀਕੇ ਨਾਲ ਕਰਾ ਦੇਵਾਂਗੇ। ਇੱਕ ਵਾਰੀ ਤਾਂ ਪੂਰੀ ਬੁੱਕ ਵਿੱਚੋਂ ਕਰਾ ਦੇਵਾਂਗੇ, ਜੋ ਤੁਹਾਡੀ ਸੀਟੈਟ ਔਰ ਪੀਟੈਟ ਲਈ ਵੀ ਵਧੀਆ ਹੈ। ਔਰ ਉਸ ਤੋਂ ਬਾਅਦ ਇੱਕ ਤੁਹਾਨੂੰ ਮੈਂ ਇਹ ਨੋਟਸ ਕਰਾ ਦੇਵਾਂਗੇ, ਇੱਕ ਹੀ ਕਲਾਸ ਉਸਦੀ 2-3 ਘੰਟੇ ਦੀ ਬਣਾ ਦੇਵਾਂਗਾ। ਜੇਕਰ ਤੁਸੀਂ ਇਕੱਲਾ ETT ਦਾ ਪੇਪਰ ਪਾਸ ਕਰਨਾ ਹੈ ਤਾਂ ਉਹ ਤੁਹਾਡੇ ਲਈ ਨੋਟਸ ਬਹੁਤ ਵਧੀਆ ਨੇ, ਤੁਹਾਡੇ ਨੰਬਰ ਵੀ ਵਧੀਆ ਆ ਜਾਣਗੇ। ਪਰ ਜੇਕਰ ਤੁਸੀਂ ਸੀਟੈਟ ਔਰ ਪੀਟੈਟ ਦੀ ਤਿਆਰੀ ਲਈ ਹੁਣੇ ਤੋਂ ਹੀ ਕੋਸ਼ਿਸ਼ ਕਰਨਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਪੂਰੀਆਂ ਕਲਾਸਾਂ ਦੇਖਿਓ ਜੀ, ਕਿਉਂਕਿ ਤੁਹਾਨੂੰ ਕਈ ਕਨਸੈਪਟ ਪਤਾ ਲੱਗ ਜਾਣਗੇ ਜੋ ਤੁਹਾਡੇ ਸੀਟੈਟ ਔਰ ਪੀਟੈਟ ਲਈ ਬਹੁਤ ਹੀ ਮਹੱਤਵਪੂਰਨ ਸਾਬਤ ਹੋਣਗੇ ਜੀ। ਹਾਂਜੀ, ਜੇਕਰ ਤੁਸੀਂ ETT ਫਸਟ ਔਰ ਸੈਕਿੰਡ ਈਅਰ ਦੇ ਸਟੂਡੈਂਟ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਨੂੰ ਇੱਥੇ ETT ਫਸਟ ਔਰ ਸੈਕਿੰਡ ਈਅਰ ਦੇ ਹਰੇਕ ਸਬਜੈਕਟ ਦੀਆਂ ਸਾਰੀਆਂ ਵੀਡੀਓਜ਼ ਮਿਲ ਜਾਣਗੀਆਂ, ਕਲਾਸਿਸ ਮਿਲ ਜਾਣਗੀਆਂ। ਥੈਂਕ ਯੂ ਜੀ।